ਅਮਰੀਕਾ ਦੇ ਪੈਨਸਲਵੇਨੀਆ ਸੂਬੇ ਵੱਲੋਂ ਖਾਲਸਾ ਸਾਜਣਾ ਦਿਵਸ ਨੂੰ ਮਾਨਤਾ ਦਿੱਤੀ ਗਈ ਹੈ। ਸੈਨੇਟ ਵਿੱਚ ਰੈਜ਼ੋਲਿਊਸ਼ਨ ਪਾਸ ਕਰਦਿਆਂ ਅਪ੍ਰੈਲ ਦੇ ਮਹੀਨੇ ਨੂੰ ਸਿੱਖ ਹੈਰੀਟੇਜ ਅਤੇ ਐਪਰੀਸ਼ੀਏਸ਼ਨ ਮੰਥ ਵਜੋਂ ਮਨਾਉਣ ਦਾ ਐਲਾਨ ਵੀ ਕੀਤਾ ਗਿਆ। ਇਹ ਪ੍ਰਾਪਤੀਆਂ ਸਿੱਖ ਡਾਇਸਪੋਰਾ ਲਈ ਵੱਡੀ ਮਾਣ ਵਾਲੀ ਗੱਲ ਹੈ। ਇਹ ਰੈਜ਼ੋਲਿਊਸ਼ਨ ਹੋਣ ਮੌਕੇ ਨਿਊਯਾਰਕ, ਨਿਊਜਰਸੀ, ਪੈਨਸਲਵੇਨੀਆ ਅਤੇ ਹੋਰ ਸੂਬਿਆਂ ਵਿੱਚੋਂ ਸਿੱਖ ਨੁਮਾਇੰਦੇ ਪੈਨਸਲਵੇਨੀਆ ਸੈਨੇਟ ਵਿੱਚ ਪਹੁੰਚੇ ਸਨ। I'd like to thank all of my colleagues for their support of resolutions 680 and 692. 680 celebrating Vaisakhi Day here in Pennsylvania and around the world, and 692 Sikh Appreciation and Awareness Month. I'd like to welcome our guests in the back of the house and in the gallery. They are from the Philadelphia Sikh Society as well as the Guru Nanak Sikh Society. Please rise and be welcomed. They also have visitors from all over Pennsylvania, as well as New York, New Jersey, and other states surrounding our Commonwealth. I would like to tell you a little bit about Sikhism. Sikhism is a religion that was well ahead of its time when it was established and founded over 500 years ago. The Sikh religion today has over 26 million followers and makes it the fifth largest religion in the world. Sikhism preaches a message of devotion and remembrance of God at all times. Sikhism preaches a message of living truthful, equality of mankind, and it denounces superstitions and blind rituals. Sikhism is open to all through the teaching of its 10 gurus enshrined in the Sikh holy book and living guru Sri Guru Granth Sahib. When you go to a Sikh temple at any time and you're hungry, they will feed you. And there is no cost for that. They are a loving people, they are a kind people, and they are a gentle people. But do not let that fool you. They are not a weak people. They do not retreat. They are strong, intelligent, and they are very aggressive in business. They're entrepreneurs, investors in their local and more global communities. They are humble. They are loving. And speaking of humble, I am very humbled to call many of them my friends. If you get to know the Sikhs, you will know that you have a friend for life. Speaking of the Vaisakhi resolution, Vaisakhi marks the birth of the Khalsa, a way of living in the Sikh religion, and commemorates formation of the Khalsa path of warriors under Guru Gobind Singh in 1699. In addition, it marks the harvest festival for Sikhs. During Sikh Awareness Month, get to know a Sikh, learn about Sikhism, but most important, realize they may look different to you, but they're just one of us. They're our neighbors, they're our business owners, and they are hardworking, contributing citizens here in the United States and around the world. The Sikhs have seen a lot of persecution, including in 1984, during the Sikh genocide,
where they were over 30,000 Sikhs that were murdered. They became a stronger people. They continue to be a stronger people each and every day. And that's why I'm proud to support the resolution for Sikh Awareness Month, as well as the Vaisakhi Day resolution. Thank you all. Please, we wish you all the best. Thank you for coming to visit us in the state capital today. To the Sikh community, we wish you nothing but the best. Thank you for being with us. Happy Vaisakhi Day to all our friends in the Sikh community, being celebrated here in Pennsylvania and across the world. And we're happy to designate April as Sikh Awareness Month here in Pennsylvania. We are proud to have you as part of our community. Vaheguru Ji Ka Khalsa, Vaheguru Ji Ki Fateh. Here in Harrisburg, Pennsylvania state capital, the Pennsylvania House of Representatives have passed two resolutions. One is recognition of Vaisakhi Day, and second is the recognition of April as a Sikh Awareness Month. The Sikh community all over America and the world is indebted to the Pennsylvania state representatives for bringing these resolutions. Also read among the resolutions was that anti-Sikh violence of November 1984 was a Sikh genocide. The Sikh community all over America and the world is indebted to Pennsylvania, the state of Pennsylvania and America. They have recognized this as a human rights upholding. Pennsylvania state has always been the forefront of upholding human rights. Khalsa ji, aaj ethe Harrisburg vich, Pennsylvania state di rajdhani de vich, Pennsylvania representative ne do resolution pass kite han. Ek hai ki inna ne Vaisakhi wala din jada unna ne recognize kita hai, aur dusra April da mahina Sikhan di recognition de waste recognize kita hai. ਔਰ ਇਹ ਜਿਹੜਾ ਰੈਜ਼ੋਲੂਸ਼ਨ ਪੜ੍ਹਿਆ ਗਿਆ ਹੈ ਉਸ ਵਿੱਚ ਇਹ ਪੜ੍ਹਿਆ ਗਿਆ ਹੈ ਕਿ ਸਿੱਖਾਂ ਦਾ ਜੀਨੋਸਾਈਡ ਨਵੰਬਰ 1984 ਵਿੱਚ ਹੋਇਆ ਸੀ ਔਰ ਸਾਰੇ ਸਿੱਖਾਂ ਦੀ ਕਮਿਊਨਿਟੀ ਪੈਨਸਲਵੇਨੀਆ ਦੇ ਸਟੇਟ ਨੂੰ ਅਤੇ ਅਮਰੀਕਾ ਨੂੰ ਅਤੇ ਪੈਨਸਲਵੇਨੀਆ ਹਾਊਸ ਆਫ ਪ੍ਰੈਜ਼ੈਂਟ ਦਾ ਬਹੁਤ ਹੀ ਧੰਨਵਾਦ ਕਰਦੇ ਹਨ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ I want to welcome you all to the steps of the rotunda of the Pennsylvania Capitol. This is a beautiful place. Today we had a historic day with our Sikh community here in Pennsylvania. Not only did we do two resolutions, one acknowledging Sikh Awareness Month here in Pennsylvania, but also our annual Vaisakhi Day resolution. On top of that, for the first time ever mentioned on the floor of the House of Representatives in Pennsylvania, we discussed the Sikh genocide that took place in 1984 and took over 30,000 lives of our Sikh friends. Men and women, children, that were just there being peaceful in their everyday life. Each and every year, we bring our friends from the Philadelphia Sikh Society and the Guru Nanak Society and their friends from across the Commonwealth as well as other states here to the Pennsylvania Capitol to acknowledge these two major events. And it was my privilege to be able to read those resolutions, sponsor those resolutions, and I just want to continue to thank you for your friendship, and I'm humbled by it, and I know that you are all such a big contributor to our local community down in the southeastern Pennsylvania and across Pennsylvania, and for that matter,
across the world. So thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੈਨਸਲਵਾਨੀਆ ਸਟੇਟ ਦੇ ਵਿੱਚ ਇੱਥੇ ਸਾਰੀ ਸਿੱਖ ਕਮਿਊਨਿਟੀ ਪਹੁੰਚੀ ਆ। ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਅਤੇ ਉਸ ਦੇ ਉੱਤੇ ਜਿਹੜਾ ਹਾਊਸ ਨੇ ਅੱਜ ਦੋ ਮਤੇ ਪਾਸ ਕੀਤੇ ਹਨ, ਜਿਹਦੇ ਵਿੱਚ ਇੱਕ ਅਪ੍ਰੈਲ ਦਾ ਮਹੀਨਾ ਜਿਹੜਾ ਇਹਨਾਂ ਰੈਕੋਨਾਈਜ਼ ਕੀਤਾ ਹੈ ਸਿੱਖਾਂ ਦੇ ਵਾਸਤੇ, ਅਤੇ ਦੂਸਰਾ ਵਿਸਾਖੀ ਨੂੰ ਇਹਨਾਂ ਨੇ ਰੈਕੋਨਾਈਜ਼ ਕੀਤਾ ਹੈ, ਤੀਸਰਾ ਜਿਹੜਾ ਹੈ ਉਹਨਾਂ ਨੇ 1984 ਸਿੱਖ ਜੈਨੋਸਾਈਡ ਦੇ ਵਾਸਤੇ ਵੀ ਗੱਲ ਉੱਥੇ ਕੀਤੀ ਹੈ ਕਿ ਜਿਹੜਾ 1984 ਸਿੱਖਾਂ ਦਾ ਜਿਹੜਾ ਜੈਨੋਸਾਈਡ ਕੀਤਾ ਗਿਆ ਸੀਗਾ। ਮੈਂ ਸਮਝਦਾ ਹਾਂ, ਅਸੀਂ ਧੰਨਵਾਦ ਕਰਦੇ ਹਾਂ ਸਿੱਖ ਕਮਿਊਨਿਟੀ ਵੱਲੋਂ ਕਿ ਜਿਹੜੀਆਂ ਅਮੈਰੀਕਨ ਗੌਰਮੈਂਟ ਦੀਆਂ ਜਿਹੜੀਆਂ ਵੱਡੇ ਵੱਡੇ ਅਦਾਰੇ ਹਨ, ਇਹਨਾਂ ਦੀਆਂ ਪਾਰਲੀਮੈਂਟਾਂ ਹਨ, ਉਹਨਾਂ ਦੇ ਵਿੱਚ ਅੱਜ ਸਿੱਖਾਂ ਦੀ ਜਿਹੜੀ ਆਵਾਜ਼ ਆ, ਮੈਂ ਸਮਝਦਾ ਬੜੀ ਚੜ੍ਹਦੀ ਕਲਾ ਦੇ ਵਿੱਚ ਗੁੰਜਾਈ ਜਾ ਰਹੀ ਹੈ। ਆਸ ਰੱਖਦੇ ਹਾਂ ਕਿ 1984 ਨੂੰ ਸਿੱਖ ਜੈਨੋਸਾਈਡ ਜਿਹੜਾ ਨਵੰਬਰ ਮਹੀਨਾ ਜਿਹੜਾ ਆ ਰਿਹਾ ਹੈ ਉਸ ਦੇ ਵਿੱਚ ਜ਼ਰੂਰ ਰੈਕੋਨਾਈਜ਼ ਉਸ ਨੂੰ ਕਰਨਗੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ ਕਿ ਆਪ ਜੀ ਨੂੰ ਕਿ ਕਿਸ ਤਰ੍ਹਾਂ ਅੱਜ ਪੈਨਸਲਵੇਨੀਆ ਦੀ ਕੈਪੀਟਲ ਹਿੱਲ ਵਿੱਚ ਦੋ ਬਿੱਲ ਪਾਸ ਹੋਏ ਹਨ, ਉਸ ਦੀ ਮੈਂ ਸਮੁੱਚੇ ਸਿੱਖ ਜਗਤ ਨੂੰ ਸਿੱਖ ਸੋਸਾਇਟੀ ਦੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਜਿਸ ਤਰ੍ਹਾਂ ਇਸ ਸਟੇਟ ਵਿੱਚ ਪਾਸ ਕਰਾਇਆ ਹੈ, ਇੱਥੋਂ ਦੀਆਂ ਸੰਗਤਾਂ ਨੇ, ਇੱਥੋਂ ਦੇ ਜੋ ਕਮਿਊਨਿਟੀ ਸਾਡੇ ਲੀਡਰ ਹਨ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਹਾਂ। ਨਾਲ ਬੇਨਤੀ ਕਰਦਾ ਹਾਂ ਦੂਸਰੇ ਜੋ ਵੀ ਸਾਡੇ ਬਾਕੀ ਸਟੇਟਾਂ ਵਿੱਚ ਲੀਡਰ ਹਨ, ਉਹ ਆਪੋ ਆਪਣੀਆਂ ਸਟੇਟਾਂ ਵਿੱਚ ਇਸੇ ਤਰ੍ਹਾਂ ਹੀ ਇੱਕਮੁੱਠ ਹੋ ਕੇ ਇਹ ਜੋ ਬਿੱਲ ਹਨ ਇਹਨਾਂ ਨੂੰ ਪਾਸ ਕਰਾਉਣ। ਸਿੱਖ ਅਵੇਅਰਨੈਸ ਅਤੇ ਵਿਸਾਖੀ ਹੈ ਜੋ, ਇਸ ਨੂੰ ਵੱਧ ਚੜ੍ਹ ਕੇ ਪਾਸ ਕਰਾਓ। ਸਪੈਸ਼ਲੀ ਜੋ ਇਹਨਾਂ ਨੇ ਅੱਜ ਬਿੱਲ ਪਾਸ ਕੀਤਾ ਜੂਨੋਸਾਈਡ ਦਾ, ਇਸ ਦੀ ਵੀ ਸਾਨੂੰ ਬਹੁਤ ਜ਼ਰੂਰਤ ਹੈ। ਮੈਂ ਪ੍ਰਾਊਡ ਕਰਦਾ ਹਾਂ ਅਮੈਰੀਕਾ ਦੇ ਉੱਪਰ ਕਿ ਇੱਥੋਂ ਦੇ ਵੇਖੋ ਲੀਡਰ ਕਿਸ ਤਰ੍ਹਾਂ ਸਿੱਖਾਂ ਦੀ ਹੈਲਪ ਕਰ ਰਹੇ ਹਨ। ਇਸੇ ਤਰ੍ਹਾਂ ਹੀ ਮੈਂ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਜੋ ਸਾਡੇ ਲੀਡਰ ਪੰਜਾਬ ਵਿੱਚ ਹਨ ਉਹਨਾਂ ਨੂੰ ਵੀ ਇਸ ਚੀਜ਼ ਨੂੰ ਵੇਖ ਕੇ ਇਸ ਚੀਜ਼ ਦੀ ਉਮੰਗ ਉਠਾਉਣੀ ਚਾਹੀਦੀ ਹੈ। ਮੈਂ ਦੁਬਾਰਾ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਇਹਨਾਂ ਨੂੰ ਵੀ ਵਧਾਈ ਦੇਣਾ ਹਾਂ, ਧੰਨਵਾਦ ਕਰਦਾ ਹਾਂ। ਅਤੇ ਬਾਕੀ ਜੋ ਵੀਰ ਨਹੀਂ ਪਹੁੰਚੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕਿਤੇ ਵੀ ਅਸੀਂ ਜਦੋਂ ਕੋਈ ਵੀ ਬਿੱਲ ਪਾਸ ਕਰਾਉਂਦੇ ਹਾਂ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਸਾਡਾ ਜੋ ਇਕੱਠ ਹੈ ਸਾਨੂੰ ਮੌਕਾ ਮਿਲਦਾ ਹੈ ਬਾਹਰ ਆ ਕੇ ਜਾਂ ਕੈਪੀਟਲ ਹਿੱਲ ਵਿੱਚ, ਉਸ ਵੇਲੇ ਜਦ ਸਾਡੇ ਸਿੰਘ ਬਹੁਤ ਗਿਣਤੀ ਵਿੱਚ ਪਹੁੰਚਣਗੇ ਉਸ ਦਾ ਆਪ ਜੀ ਨੂੰ ਉਸ ਦਾ ਅਸਰ ਜ਼ਰੂਰ ਮਿਲੇਗਾ। ਮੈਂ ਦੁਬਾਰਾ ਸਮੁੱਚੇ ਜਗਤ ਨੂੰ ਇਸ ਦੀ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਮੀਡੀਆ ਦਾ ਧੰਨਵਾਦੀ ਹਾਂ ਜੋ ਪੂਰੀ ਕਵਰੇਜ ਦਿੰਦੇ ਹਨ ਕਮਿਊਨਿਟੀ ਦੇ ਕਾਰਜਾਂ ਵਿੱਚ, ਇਹ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਮੇਰੇ ਪਿੱਛੇ ਵੇਖ ਰਹੇ ਹੋ ਟਰਾਈ ਸਟੇਟ ਦੀ ਸਿੱਖ ਸੰਗਤ। ਪੈਨਸਲਵੇਨੀਆ ਦੇ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਅੱਜ ਉਹਨਾਂ ਨੇ ਦੋ ਮਤੇ ਇੰਟਰੋਡਿਊਸ ਕੀਤੇ ਨੇ, ਅਵੇਅਰਨੈਸ ਮੰਥ ਵਿਸਾਖੀ ਦਾ ਅਤੇ ਖਾਲਸਾ ਪੰਥ ਦਾ ਸਾਜਨਾ ਦਿਵਸ ਵਿਸਾਖੀ ਦਾ। ਅਤੇ ਉਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਇੰਟਰੋਡਿਊਸ ਕੀਤਾ ਸਿੱਖਾਂ 'ਤੇ ਜਿਹੜਾ 1984 ਦੇ ਵਿੱਚ ਜੈਨੋਸਾਈਡ ਹੋਇਆ। ਅਸੀਂ ਇੱਥੋਂ ਦੀ ਪੈਨਸਲਵੇਨੀਆ ਦੇ ਅਸੈਂਬਲੀ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਕਰਕੇ ਪੈਨਸਲਵੇਨੀਆ ਦੀ ਸੰਗਤ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਸ ਜੈਨੋਸਾਈਡ ਨੂੰ ਵੀ ਇੰਟਰੋਡਿਊਸ ਕਰਵਾਇਆ। ਸੋ ਮੈਂ ਸਮਝਦਾ ਕਿ ਜਿਸ ਸਟੇਟ ਦੇ ਵਿੱਚ ਅਸੀਂ ਜੰਮੇ, ਜਿਸ ਸਟੇਟ ਨੂੰ ਅਸੀਂ ਆਪਣੀ ਓਨ ਅਸੈਂਬਲੀ ਕਹਿੰਦੇ ਪੰਜਾਬ, ਕਦੇ ਵੀ ਉਸ ਅਸੈਂਬਲੀ ਦੇ ਵਿੱਚ ਸਿੱਖਾਂ ਦਾ ਇਹ ਜੈਨੋਸਾਈਡ ਜਿਹੜਾ ਹੋਇਆ ਕਦੇ ਵੀ ਉਹਦਾ ਇਸ ਤਰ੍ਹਾਂ ਦਾ ਜ਼ਿਕਰ ਨਹੀਂ ਹੋਇਆ।
ਇਸ ਦੇਸ਼ ਨੇ ਇੰਡੀਆ ਮੁਲਕ ਨੇ ਜਿੱਥੇ ਸਿੱਖਾਂ ਨੂੰ ਵੱਢਿਆ ਕੱਟਿਆ, ਪਰ ਅੱਜ ਅਮਰੀਕਾ ਵਰਗੇ ਮੁਲਕ ਦੇ ਵਿੱਚ ਜਿਸ ਮੁਲਕ ਨੇ ਸਾਨੂੰ ਲੰਬੀਆਂ ਵਾਹਾਂ ਕਰਕੇ ਸੰਭਾਲਿਆ, ਇੱਥੇ ਅੱਜ ਸਾਡੇ ਜੈਨੋਸਾਈਡ ਦੀ ਗੱਲ ਵੀ ਕੀਤੀ ਆ। ਮੈਂ ਤੁਹਾਡਾ ਸਾਰਿਆਂ ਦਾ, ਮੀਡੀਏ ਦਾ, ਇੱਥੋਂ ਦੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਨ ਬਿਹਾਫ ਆਫ ਦ ਸਿੱਖ ਕਮਿਊਨਿਟੀ ਆਫ ਨਿਊ ਜਰਸੀ, ਨਿਊਯਾਰਕ, ਪੈਨਸਲਵੇਨੀਆ ਐਂਡ ਦ ਨੇਬਰਿੰਗ ਸਟੇਟ, ਆਈ ਵਾਂਟ ਟੂ ਕੰਗ੍ਰੈਚੁਲੇਟ ਈਚ ਐਂਡ ਐਵਰੀ, ਨਾਟ ਓਨਲੀ ਦ ਸਿੱਖਸ ਬਟ ਈਚ ਐਂਡ ਐਵਰੀ ਅਮੈਰੀਕਨ ਔਨ ਦਿਸ ਓਕੇਜ਼ਨ ਟੂਡੇ। ਦਿਸ ਮੰਥ ਰੈਪ੍ਰਜ਼ੈਂਟਸ ਦ ਮੰਥ ਆਫ ਦ ਫਰੀਡਮ ਆਫ ਦ ਮੈਨਕਾਈਂਡ। ਇੰਡੀਆ ਵਿਚ ਹੈਜ਼ ਬੀਨ ਐਂਡ ਟੂਡੇ ਇਟ ਇਜ਼ ਅ ਕਾਸਟ ਰਿਡਨ ਸੋਸਾਇਟੀ where a man is judged not by its values but is judged by its caste. Guru Gobind Singh ji, in 1699, in the month of April, Guru Gobind Singh ji break the shackles of the slavery of the mankind, and Guru Gobind Singh ji declared the man to be free from today, from all caste, race, religion, for any kind of discrimination on the basis of gender, sex. Guru Gobind Singh ji discarded that. So I want to congratulate the Sikh Sangat for spreading the message within the American community, and today we are honored that the Pennsylvania Parliament, the State Legislative Assembly, was able to recognize this month as the Sikh month. The faith of the Sikh Panth Guru Gobind Singh ji started in 1699. Our faith is for equality, our faith is for freedom, the basic freedom of mankind, and we want to give the message of freedom. The Sikh nation who is struggling for the freedom since the birth of the Khalsa, and we will achieve our freedom, and we are struggling for it, and we seek the help from each and every Sikh and Americans to help us achieve our freedom. Thank you very much. Vaheguru Ji Ka Khalsa, Vaheguru Ji Ki Fateh. Man, ਧੰਨਵਾਦ ਕਰਦਾ ਹਾਂ ਪੈਨਸਵੇਨੀਆ ਸਟੇਟ ਆਫ ਲੈਜਿਸਲੇਸ਼ਨ ਦਾ, ਜਿਨ੍ਹਾਂ ਨੇ ਅੱਜ ਸਾਡੇ ਦੋ ਬਿੱਲ ਪਾਸ ਕੀਤੇ ਹਨ, ਜਿੱਥੇ ਕਿ ਅਪ੍ਰੈਲ ਦਾ ਮਹੀਨਾ ਸਿੱਖ ਅਵੇਅਰਨੈਸ ਦਾ, ਅਤੇ 14th ਅਪ੍ਰੈਲ ਵਿਸਾਖੀ ਦਾ ਜਿਹੜਾ ਕਿ ਸਿੱਖਾਂ ਦਾ ਡੇ ਮਨਾਇਆ ਜਾਏਗਾ। ਮੈਂ ਜਿੱਥੇ ਨਿਊ ਜਰਸੀ ਦੇ ਵਿੱਚ 26 ਮਾਰਚ ਨੂੰ ਇਹ ਦੋਨੇ ਜਿਹੜੇ ਕਿ ਬਿੱਲ ਪਾਸ ਕੀਤੇ ਗਏ ਸਨ, ਉਹਦੇ ਨਾਲ ਨਾਲ ਸਾਨੂੰ ਅੱਜ ਪੈਨਸਵੇਨੀਆ ਦੇ ਗਵਰਨਮੈਂਟ ਨੇ ਵੀ ਇਹ ਸਾਨੂੰ ਬਿੱਲ ਪਾਸ ਕਰਕੇ ਇਹ ਸਾਨੂੰ ਇਸ ਦੀਆਂ ਪ੍ਰਾਪਤੀਆਂ ਦਿੱਤੀਆਂ ਹਨ। ਮੈਂ ਵਧਾਈ ਦਿੰਦਾ ਹਾਂ ਆਪਣੇ ਇੱਥੇ ਦੀ ਪੈਨਸਵੇਨੀਆ ਦੀ ਸੰਗਤ ਦਾ ਅਤੇ ਇੱਥੇ ਦੇ ਲੈਜਿਸਲੇਸ਼ਨ ਮੈਂਬਰਾਂ ਦਾ, ਜਿਨ੍ਹਾਂ ਨੇ ਸਾਡੀ ਸਿੱਖਾਂ ਦੀ ਇਹ ਆਵਾਜ਼ ਸੁਣੀ ਹੈ ਅਤੇ ਸਾਨੂੰ ਰਿਕੋਗਨਾਈਜ਼ ਕੀਤਾ ਹੈ। ਉਹਦੇ ਨਾਲ ਜਿੱਥੇ ਇਹਨਾਂ ਨੇ ਅੱਜ ਇੱਕ ਹੋਰ ਸਾਡੇ ਨਾਲ ਇੱਕ ਕਦਮ ਅੱਗੇ ਚੁੱਕਿਆ, ਜਿੱਥੇ ਕਿ ਸਿੱਖਾਂ ਦੇ 1984 ਦੇ ਜੋ ਜੀਨੋਸਾਈਡ ਹੋਇਆ ਉਹਨਾਂ ਦੀ ਵੀ ਗੱਲਬਾਤ ਕੀਤੀ ਹੈ। ਅਸੀਂ ਇਸ ਪੈਨਸਵੇਨੀਆ ਸਟੇਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਦੂਜੀਆਂ ਸਟੇਟਾਂ ਵੀ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਇਸ ਤਰ੍ਹਾਂ ਇਹਨਾਂ ਵਿਸਾਖੀ ਦਾ, ਅਪ੍ਰੈਲ ਦਾ ਮਹੀਨਾ ਇਸ ਤਰ੍ਹਾਂ ਹੀ ਸਾਰਿਆਂ ਸਟੇਟਾਂ ਦੇ ਵਿੱਚ ਅਪਰੂਵ ਕਰਾਇਆ ਜਾਏਗਾ ਕਿ ਸਾਨੂੰ ਵੱਧ ਚੜ੍ਹ ਕੇ ਸਾਰੇ ਸਿੱਖਾਂ ਨੂੰ ਜਿੱਥੇ ਵੀ ਕਿਤੇ ਇਹ ਗੱਲ ਹੁੰਦੀ ਹੈ ਅਪ੍ਰੈਲ ਦੇ ਮਹੀਨੇ ਦੀ ਜਾਂ ਸਿੱਖਾਂ ਦੀ, ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਮੈਂ ਬਹੁਤ ਧੰਨਵਾਦੀ ਹਾਂ ਅੱਜ ਦੇ ਮੀਡੀਆ ਦਾ ਜਿਹੜੇ ਇਹਨਾਂ ਅੱਜ ਸਾਡੀ ਸਾਰਿਆਂ ਦੀ ਕਵਰੇਜ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੇ ਵਿੱਚ ਸਾਡੇ ਦੇਸ਼ ਨੇ ਸਾਡੇ ਲਈ ਸਾਡੀ ਪਛਾਣ ਰੈਕਗਨਾਈਜ਼ ਕੀਤੀ ਹੈ। ਮਤਾ ਨੰਬਰ 680 ਅਤੇ 692
ਇਹਨਾਂ ਵਿੱਚ ਪਛਾਣਿਆ ਗਿਆ ਸਿੱਖ ਵਿਸਾਖੀ ਡੇ ਸਾਡੇ ਨੌਜਵਾਨਾਂ ਭਰਾਵਾਂ ਲਈ, ਨੌਜਵਾਨਾਂ ਭੈਣਾਂ ਲਈ। ਸਾਡੇ ਸਕੂਲਾਂ ਦੇ ਵਿੱਚ ਅਸੀਂ ਜਦੋਂ ਵਿਚਰਦੇ ਹਾਂ, ਇਸ ਸਿਸਟਮ ਨੇ, ਅੱਜ ਹਾਊਸ ਆਫ ਰੈਪ੍ਰਜੈਂਟੇਟਿਵ ਨੇ ਸਾਨੂੰ ਰੈਕਗਨਾਈਜ਼ ਕੀਤਾ। ਅੱਜ ਸਿੱਖ ਵਿਸਾਖੀ ਡੇ, ਅਪ੍ਰੈਲ ਦਾ ਮਹੀਨਾ ਸਾਰਾ ਵਿਸਾਖੀ ਦੇ ਲਈ ਜਿਹੜਾ ਇਹਨਾਂ ਨੇ ਰੈਕਗਨਾਈਜ਼ ਕੀਤਾ, ਅਤੇ ਨਾਲ ਦੀ ਨਾਲ ਸਿੱਖਾਂ ਦਾ ਧਰਮ ਪੰਜਵਾਂ ਵੱਡਾ ਧਰਮ ਅਤੇ ਸਿੱਖਾਂ ਦੀ ਹੋਂਦ, ਸਿੱਖਾਂ ਦੇ ਨਾਲ ਜਿਹੜੀ ਨਸਲਗੁਸ਼ੀ ਹੋਈ ਹੈ ਉਹਦੇ ਬਾਰੇ ਵੀ ਗੱਲ ਕੀਤੀ ਹੈ। ਅਤੇ ਸਾਨੂੰ ਖੁਸ਼ ਹੋਣਾ ਚਾਹੀਦਾ ਜਿਸ ਦੇਸ਼ ਨੇ ਸਾਨੂੰ ਕਦੇ ਵੀ ਰੈਕਗਨਾਈਜ਼ ਨਹੀਂ ਕੀਤਾ, ਜਿਸ ਦੇਸ਼ ਨੇ ਸਾਨੂੰ ਸੰਵਿਧਾਨ ਦੇ ਵਿੱਚ ਹਿੰਦੂ ਬਣਾ ਕੇ ਰੱਖਿਆ। ਅਤੇ ਅੱਜ ਸਾਡਾ ਮੁਲਕ ਅਮਰੀਕਾ ਨੇ ਸਾਨੂੰ ਅੱਜ ਇੱਕ ਸਿੱਖ ਵਿਸਾਖੀ ਡੇ ਰੈਕਗਨਾਈਜ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੇਰੇ ਵੀਰ ਜੋ ਇਸ ਅਸੈਂਬਲੀ ਪਾਸ ਹੋਇਆ ਸਾਨੂੰ ਦੱਸ ਗਏ ਨੇ, ਅੱਗੇ ਦੱਸਣ ਦੀ ਲੋੜ ਕੋਈ ਨਹੀਂ। ਮੈਂ ਫਿਲਾਡੈਲਫੀਆ ਸਿੱਖ ਸੁਸਾਇਟੀ ਵੱਲੋਂ, ਗੁਰੂ ਨਾਨਕ ਸਿੱਖ ਸੁਸਾਇਟੀ ਵੱਲੋਂ ਸਾਰੇ ਆਏ ਵੀਰਾਂ ਦਾ ਨਿਊਯਾਰਕ ਤੋਂ, ਡੈਲਵਰ ਤੋਂ, ਨਿਊਜਰਸੀ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਮੀਦ ਰੱਖਦੇ ਹਾਂ ਫਿਰ ਵੀ ਸਾਡੇ ਨਾਲ ਇੱਥੇ ਆ ਕੇ ਮੋਢੇ ਨਾਲ ਮੋਢਾ ਡਾ ਕੇ ਫਿਰ ਇਸ ਅਸੈਂਬਲੀ 'ਚ ਅਗਲੇ ਸਾਲ ਇਕੱਠੇ ਹੋਵਾਂਗੇ। ਇਹਨਾਂ ਗੱਲਾਂ ਦਾ ਦਾਸ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪੈਨਸਲਵੇਨੀਆ ਸਟੇਟ ਦਾ, ਜਿਨ੍ਹਾਂ ਨੇ ਸਿੱਖਾਂ ਦੀ ਪਹਿਚਾਣ ਨੂੰ ਪਹਿਚਾਣਦੇ ਹੋਏ ਅੱਜ ਦੋ ਮਤੇ ਪਾਸ ਕੀਤੇ ਨੇ। ਉਸ ਤੋਂ ਬਾਅਦ ਜਿਸ ਦੇਸ਼ ਲਈ ਅਸੀਂ 80% ਕੁਰਬਾਨੀਆਂ ਕਰਕੇ, ਸ਼ਹੀਦੀਆਂ ਪਾ ਕੇ, ਕਾਲੇ ਪਾਣੀਆਂ ਨੂੰ ਜਾ ਕੇ ਜਿਸ ਨੂੰ ਆਜ਼ਾਦ ਕਰਾਇਆ, ਉਸ ਦੇਸ਼ ਨੇ ਸਾਨੂੰ ਕਿੱਦਾਂ ਵੱਢਿਆ ਟੁੱਕਿਆ, ਸਾਡਾ ਨਸਲਕੁਸ਼ੀ ਸਾਡੀ ਕੀਤੀ। ਅਤੇ ਅੱਜ ਅਸੀਂ ਇਸ ਦੇਸ਼ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਪਹਿਚਾਣ ਨੂੰ ਹੋਰ ਚਾਰ ਚੰਨ ਲਾਏ ਨੇ। ਅੱਜ ਖਾਲਸੇ ਲਈ ਬੜਾ ਖੁਸ਼ੀ ਦਾ ਦਿਨ ਹੈ। ਬੋਲੇ ਸੋਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਡ, ਆਈ ਐਮ ਵੈਰੀ ਥੈਂਕਫੁਲ ਟੂ ਮਿਸਟਰ ਜੈਮੀ ਸੰਟੋਰਾ ਐਂਡ ਸਰਦਾਰ ਇੰਦਰਜੀਤ ਸਿੰਘ ਬੈਂਸ, ਇੰਦਰ ਬੈਂਸ, ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਇਹ ਰਿਕੋਗਨੀਸ਼ਨ ਵਾਸਤੇ ਜੋ ਵਿਸਾਖੀ, ਫਸਟ ਆਫ ਆਲ ਵਿਸਾਖੀ ਰਿਕੋਗਨੀਸ਼ਨ ਕਰਵਾਈ, ਦੂਸਰਾ ਜੋ 1984 ਨਵੰਬਰ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ ਉਹਦਾ ਮਤਾ ਜਿਹੜਾ ਰੱਖਿਆ ਹੈ, ਇਹ ਬਹੁਤ ਹੀ, ਅਸੀਂ ਇਹਨਾਂ ਦੋਨਾਂ ਦੇ ਬਹੁਤ ਹੀ ਧੰਨਵਾਦੀ ਹਾਂ। ਔਰ ਮੈਂ ਨਾਲ ਹੀ ਪੈਨਸਲਵੇਨੀਆ ਦੇ ਜੋ ਗੁਰਦੁਆਰੇ ਹਨ ਉਹਨਾਂ ਵੀਰਾਂ ਨੂੰ ਵੀ ਇਸ ਮੀਡੀਆ ਰਾਹੀਂ ਬੇਨਤੀ ਕਰਦਾ ਹਾਂ ਕਿ ਸਾਨੂੰ ਵੀ ਬਹੁਤ ਸ਼ੋਰਟ ਨੋਟਿਸ 'ਤੇ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ, ਪਰ ਜਦੋਂ ਵੀ ਤੁਹਾਨੂੰ ਇਹੋ ਜਿਹਾ ਕੋਈ ਮੈਸੇਜ ਮਿਲਦਾ ਹੈ ਆਪਣਾ ਜ਼ਰੂਰ ਇੱਕ ਦੋ ਰਿਪ੍ਰਜੈਂਟੇਟਿਵ ਜ਼ਰੂਰ ਭੇਜਿਆ ਕਰੋ ਤਾਂ ਕਿ ਸਾਡੀ ਪਹਿਚਾਣ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਉਸ ਅਕਾਲ ਪੁਰਖ ਦਾ ਜਿਨ੍ਹਾਂ ਨੇ ਸਾਨੂੰ ਇਸ ਮਤ ਬਖਸ਼ੀ ਕਿ ਆਪਣੀ ਸਿੱਖ ਕੌਮ ਨੂੰ ਅੱਗੇ ਕਿਸ ਤਰ੍ਹਾਂ ਲਿਜਾਣਾ ਹੈ। ਉਸ ਤੋਂ ਬਾਅਦ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਐਡੀ ਦੂਰੋਂ ਚੱਲ ਕੇ ਆਏ, ਜਿਨ੍ਹਾਂ ਨੇ ਜੋ ਅੱਜ ਜੋ ਪ੍ਰੋਗਰਾਮ ਨੂੰ ਸਿਰੇ ਚੜ੍ਹਾਉਣ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮਾਇਤ ਕੀਤੀ ਆ। ਉਸ ਤੋਂ ਬਾਅਦ ਜੋ ਇਸ ਦੀਵਾਰ ਦੇ ਅੰਦਰ ਜੋ ਗੱਲਬਾਤ ਹੋਈ, ਜੋ ਮਤੇ ਪੜ੍ਹੇ ਗਏ ਆ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਤੱਕ ਜਸ ਪੰਜਾਬੀ TV 84 ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੀ ਸਿੱਖ ਕੌਮ ਦੀ ਗਾਹੇ ਬਗਾਹੇ ਬਹੁਤ ਜ਼ਿਆਦਾ ਹੈਲਪ ਕਰਦੇ ਹਨ। ਆਏ ਬਾਹਰੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਜੋ ਹਾਇਰਸਬਰਗ ਦੇ ਵਿੱਚ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ ਹੈ,
ਉਹਨਾਂ ਲਈ ਅਸੀਂ ਗੁਰੂ ਨਾਨਕ ਸਿੱਖ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦੀ ਆ ਸਾਰੀਆਂ ਸੰਗਤਾਂ ਦੇ ਸਾਰਿਆਂ ਨੂੰ ਜੀ ਆਇਆਂ ਸਾਡੇ ਖਾਸ ਕਰਕੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹਰ ਕੰਮ ਨੂੰ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਫਿਰ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ